ਤੁਸੀਂ ਇਹਦੇ ਨਾਲ ਅਗਰੀ ਕਰੋਗੇ ਥੋੜਾ ਥੋੜਾ ਨਹੀਂ ਕੰਪਲੀਟ ਅਗਰੀ ਕਰੋ ਨਾ ਕਿਉਂਕਿ ਮੇਰੇ ਬਾਕੀ ਕੁਐਸਚਨ ਹੈ ਉਹ ਇਹਦੇ ਉੱਤੇ ਬੇਸਡ ਹੈ आप एवरीवन एक बात है जो मुझे बड़े अरसे से तंग कर रही है और बहुत डिमोटिवेट कर रही है पता नहीं क्यों मेरा जो कैरेक्टर है नवीद उसकी शायद लोगों को इतनी नहीं समझ आ रही और वो इंपैक्ट नहीं हो रहा लेकिन उसकी भी वजह है पहली तो ये उसकी लैंग्वेज डिफरेंट है ना सराइकी में बात करता है लोगों को शायद समझ नहीं आती होगी और दूसरी ये कि उसका जो कैरेक्टर है बहुत ओवर यूज कर दिया मैंने हर वीडियो में तो डाल दिया है लेकिन उसकी भी वजह है और वो ये कि आई रियली एंजॉय व्हेन आई प्ले नवीद कैरेक्टर बहुत मजा आता है आपको क्या मालूम चाहिए कि नवीद के जो रोल्स हैं उनको थोड़ा कम कर दूं और बाकी जो कैरेक्टर्स हैं उनको थोड़ा ज्यादा दिखा दूं इसीलिए मैंने एक और वीडियो बनाई है नवीद के साथ क्योंकि मैं टेस्ट करना चाहता था कि एक और वीडियो का क्या इंपैक्ट होता है मेरी एक दोस्त है फातिमा सार शी इज अ फिल्म मेकर एंड अ ग्रेजुएट फ्रॉम एनसी मैंने उसे कॉल की और बताया Naveed wants to shoot a video with her. So agar wo free hai to bata de. She agreed. And this is how it went down. Ek second zara ye progression khatam ho rahe the. जब वीडियो जो है काफी सेंटी होगी आगे इस तरह करके नहीं आगे काफी फनी पार्ट है ये तो बस मैं वैसे ही कर रहा था जरा शशका वशका मचाने के लिए वो तो आपको पता है करना पौंदे अपनी शोशा बनाने वास्ते बपस से तुसा में कुछ सही ठगी खड़ी हुए ये तो बल गलत गाले तुसा दे पई हुए के मैं ओवर यूज थी गया मैं इतना अपने जे ब्लड स्वेट टीयर्स है इना को यूज करता हुआ ये सेक्स बॉम्ब वाली वीडियोस बनेदा ते तुसा दे पई को तो को चस के नहीं आंदी पई बपस से ये तो बस जस्टिस वाली गाल तक के नहीं थई इको तो वाला सब अप्रिशिएट के नहीं करेंगे बपस से तो को चाहिए दा के तुसा में कुछ सपोर्ट करो में कोई वे लश पश जे मोटिवेशन दो तुसा इता दे पई के मैडम गुड मॉर्निंग थी गई बसत बाबा मिया जेड़े ना ब्यूटीफुल ह्यूमन बीइंग उना दे टू फ्रेंड जेड़े ना ओ आए खड़े ए देखो ए हन फातिमा स्टार बसत बाबा मिया से जेड़े ना उना दे बचपन दी फ्रेंड ते ए देखो ए हन उमर बाबा मिया से तुसा सलाम ते हेलो हाय तक करो चल व्लॉग बॉयज को तुसा अस्सलाम वालेकुम ठीक है इत्थे तुसे सलाम क्या हाल है तुम्हारी तुसा ठीक ही वे बाबे से बसत किसको छोड़ गए बसत बाबा मिया से जेड़े ना ओ बिजी मैन हन उना दे कोल टाइम ही कै नहीं होंदा था ए जेड़े हन ए फातिमा स्टार बाबा मिया सही ए जेड़े हैं वेरी प्रोफेशनल फिल्म मेकर्स लश पश फिल्म मेकर्स ते मैं क्या आज मैं इना को थोड़ी बहुत टिप्स घिन बना ना सीखना चाहिए दा सा न्यू पीपल हैं ता सा कुछ सीखना चाहिए दा ते तुसा मेरे को ए दसो के तुसा फिल्म मेकिंग कर दे हुए तुसा कोशिश कर दे हुए कितना दे तुसा कोई पढ़े पुढ़े हुए या क्या नहीं पढ़े पुढ़े थोड़ा पढ़ा हुए एनसीए तुसा जेड़े हुए तुसा थोड़ा क्लोज था अमन जो ए जेड़ा कैमरा है ना तो आपको कैच ना कर सी तुसा फिल्म मेकर तुसा यस दिता है ना आंसर इच Yes. जी अवल में कोई फिल्म मेकिंग सिखो कीवे करें दिन बस एक कहानी हो और उसको तुम शूट करो और जैसे तुम इस कैमरे से कर रहे हो जे बाबा ये तो मैं करें दा पिया ये तो अवल खुदा दे तोहफा है ना सा गॉड गिफ्टेड ह्यूमन बीइंग यंग सोल ब्यूटीफुल सोल मजे का सोल मैं ही ना गुड सोल कोई शक नहीं ते तुसा मैं कोई दसेंदे पे है ओ स्क्रिप्टिंग जेडी हुंदी बाबा सही मुश्किल का कोई फिल्म तुम्हें पसंद है बचपन में कभी देख प्यार हुआ है कभी
ਤੁਸਾਂ ਜਿਹੜੇ ਹੈ ਨਾ ਤੁਸਾਂ ਯੂ ਹਿਟ ਦ ਨੇਲ ਔਨ ਦ ਹੈਡ। ਬਸ ਦੇਖੋ ਨਾ, ਕਿਸੇ ਸੇ ਪਿਆਰ ਹੁਆ ਹੋਗਾ ਤੋ ਤੁਮ ਉਸਕੋ ਸੋਚੋ, ਤੁਮਨੇ ਸ਼ਾਹਰੁਖ ਖਾਨ ਕੀ ਫਿਲਮ ਦੇਖੀ ਹੈ? ਜੀ ਹਾਂ ਬਾਬਾ, ਸ਼ਾਹਰੁਖ ਖਾਨ ਤਾਂ ਮੇਰੀ ਫਿਲਮ ਦੇਖਦਾ ਹੁੰਦਾ। ਨਾਈਸ ਬੰਦੇ ਜਿਹੜੇ ਹਨ, ਮੈਂ ਉਹਨਾਂ ਦੇ ਨਾਮ ਭੁੱਲ ਗਿਆ, ਉਹਨਾਂ ਨੇ ਆਖਿਆ ਹੈ ਕਿ ਤੁਹਾਨੂੰ ਗੁੱਡ ਆਰਟਿਸਟ ਬਣਨ ਵਾਸਤੇ ਹਾਰਟ ਬ੍ਰੋਕਨ ਹੋਣਾ ਚਾਹੀਦਾ। ਇਹ ਟਰੂਥਫੁਲ ਗੱਲ ਹੈ ਨਾ? ਅੱਛਾ ਤੁਸਾਂ ਮੇਰੇ ਕੋ ਇਹ ਦੱਸੋ, ਤੁਸਾਂ ਜਿਹੜੇ ਹੀ ਤੁਸਾਂ ਫੇਮਸ ਫਿਲਮ ਮੇਕਰ ਹੀ ਹੋ ਨਾ, ਫੇਮਸ ਫਿਲਮ ਮੇਕਰ, ਹਾਲੀ ਕਿਹਾ ਨਹੀਂ, ਕੋਈ ਗੱਲ ਕਿਹਾ ਨਹੀਂ, ਬਟ ਤੁਹਾਡੇ ਹਾਰਟ ਬ੍ਰੇਕ ਥੀਆ ਜਾਂ ਕੋਈ ਨਾ ਥੀਆ, ਉਹ ਨੈਚੁਰਲ ਗਾਡ ਗਿਫਟਡ ਆਈ? ਮੈਂ ਲੋਗੋ ਆਪਣੀ ਕਹਾਣੀ ਤੋਂ ਨਹੀਂ ਲਿਖੀ ਅਭੀ ਤੱਕ। ਅੱਛਾ ਹਾਲੀ ਆਪਣੀ ਕਹਾਣੀ ਕਾ ਦੂਸਰੇ ਦੀ ਕਾਪੀ ਮਰਿੰਦੇ ਪਏ ਹੋ ਨਾ? ਫਾਤਿਮਾ ਬਾਬਾ ਮੀਆਂ ਸਹੀ, ਮੇਕੋ ਇਹ ਦੱਸੋ, ਤੁਸਾਂ ਤੇ ਵੱਲ ਯੂਰ ਆ ਫੋਟੋਗ੍ਰਾਫਰ ਹੀ ਨਾ, ਫੋਟੋਗ੍ਰਾਫਰ ਹੀ ਕਰਿੰਦੇ, ਤੁਹਾਡਾ ਇੰਸਟਾਗ੍ਰਾਮ ਕਿਆ ਹੈ? ਤੁਹਾਨੂੰ ਪੀਪਲ ਜਿਹੜੇ ਉਹ ਅਗਰ ਫਾਲੋ ਕਰਨਾ ਚਾਹੀਏ ਉਹ ਕਿਵੇਂ ਕਰਨ? ਤੁਹਾਨੂੰ ਫਾਤਿਮਾ ਸਤਾਰ ਸਿੰਪਲ। ਠੀਕ ਹੋ ਗਈ ਬਾਬਾ ਸੇ, ਉਮਰ ਬਾਬਾ ਮੀਆਂ ਸੇ, ਤੁਹਾਡੇ ਇੰਸਟਾਗ੍ਰਾਮ ਹੈ ਜਾਂ ਤੁਸਾਂ ਸਨੈਪਚੈਟ ਤੇ ਐਕਟਿਵ ਹੀ ਵੇ? ਇੰਸਟਾਗ੍ਰਾਮ ਤੇ। ਇਹਨਾਂ ਕੋਲ ਵੱਲ ਮੈਂ ਕੁਐਸਚਨ ਪੁੱਛਿਆ ਤੇ ਇਹਨਾਂ ਕੋਲ ਠੰਡੇ ਪਸੀਨੇ ਆ ਗਏ। ਤੁਸਾਂ ਆਪਣਾ ਵੱਲ ਇੰਸਟਾਗ੍ਰਾਮ ਹੀ ਨਹੀਂ ਪ੍ਰੋਮੋਟ ਕੀਤਾ? ਇੰਸਟਾਗ੍ਰਾਮ ਤਾਂ ਉਮਰ ਫਾਰੂਕ। ਬਾਬਾ ਸਿੰਘ ਮੇਰੇ ਫਾਲੋਅਰਸ ਹੀ ਕਿਹਾ ਨਹੀਂ, ਆਈ ਹੈਵ ਅ ਮੈਸਿਵ ਫਾਲੋਇੰਗ ਆਫ 700 ਪੀਪਲ ਓਨਲੀ। ਜੇ ਤੁਹਾਨੂੰ ਕੋਈ ਫਾਲੋਅਰਸ ਨਹੀਂ ਲੱਗੇ। ਅੱਛਾ ਫਾਤਿਮਾ ਬਾਬਾ ਮੀਆਂ ਸੀ, ਮੇਰੇ ਕੋਲ ਇੱਕ ਗੱਲ ਤਾਂ ਦੱਸੋ, ਤੁਸਾਂ ਇੱਕ ਸ਼ਾਰਟ ਫਿਲਮ ਬਣਾਈ ਆਈ, ਹਾਂਜੀ, ਬਸਿਤ ਬਾਬਾ ਮੀਆਂ ਸੀ ਟੋਲਡ ਮੀ ਅਬਾਊਟ ਇਟ ਦੈਟ ਹੀ ਹੈਡ ਅ ਮੈਸਿਵ ਰੋਲ ਇਨ ਇਟ। ਇਸਨੇ ਮੇਰੀ ਬੜੀ ਹੈਲਪ ਕੀਤੀ। ਉਹ ਤਾਂ ਨਾ, ਉਹ ਹੈਲਪ ਤਾਂ ਕੀਤੀ ਹੈ, ਉਹ ਬਿਊਟੀਫੁਲ ਸੋਲ ਹੈ, ਯੰਗ ਸੋਲ, ਹੈਂਡਸਮ ਸੋਲ, ਈਵੇ ਗਾਡ ਬਲੈਸ ਹਿਮ, ਬਟ ਉਹਨਾਂ ਦਾ ਮੇਜਰ ਰੋਲ ਹੈ, ਮੇਜਰ ਰੋਲ, ਉਹ ਕਿੰਨੇ ਸੈਕਿੰਡ ਦਾ ਹੈ? 2 ਸੈਕਿੰਡਸ। ਜਿਨਕੋ ਨਹੀਂ ਪਤਾ, ਮੇਰਾ ਸਿਰਫ 2 ਸੈਕਿੰਡ ਕਾ ਰੋਲ ਥਾ। ਸੈਕਿੰਡਸ ਨਹੀਂ ਮੈਟਰ ਕਰਦੇ ਨਾ, ਇੰਪੈਕਟ ਮੈਟਰ ਕਰਦਾ। ਬਾਬਾ ਸੇ ਇਟਸ ਦੀ ਇੰਪੈਕਟ ਦੈਟ ਮੈਟਰਸ ਐਟ ਦ ਐਂਡ ਆਫ ਦ ਡੇ। ਥਿੰਗ ਇਹ ਦੇਖੋ, ਇਹ ਗਿਰ ਗਿਆ, ਇਹ ਜਿਹੜਾ ਹੈ ਨਾ ਨੈਚੁਰਲ ਵਲੌਗਸ ਇਨ ਆਪਣੇ, ਵੀ ਹੈਵ ਅ ਵੈਰੀ ਨੈਚੁਰਲ ਵਲੌਗ ਸਿਸਟਮ, ਨਥਿੰਗ ਫੇਕ, ਨਥਿੰਗ ਸਕ੍ਰਿਪਟ, ਵੀ ਥਰੋ ਇਟ ਆਊਟ ਆਫ ਦ ਬੈਗ। ਬਸ ਬਾਬਾ ਮੀਆਂ ਸੇ ਜਿਹੜੇ, ਹੀ ਟੋਲਡ ਮੀ ਦੈਟ ਯੂ ਆਰ ਅ ਕੁੱਕਰ। ਜਿਤਨਾ ਗਲੀਜ ਉਤਨਾ ਲਜ਼ੀਜ਼। ਬਿਲਕੁਲ। ਜੇ ਉਹਦੇ ਬਾਅਦ ਤੁਸੀਂ ਜਿਹੜੇ ਬਾਥਰੂਮ ਵਿੱਚ ਵੜੋਗੇ, ਉਹ ਤੁਸਾਂ ਇਹ ਉਮਰ ਭਾਈ ਕੋ ਵੱਲ ਠੰਡੇ ਪਸੀਨੇ ਆਏ। ਇਹ ਬਾਬਾ ਮੀਆਂ ਸਿੰਘ ਇਨਸਾਈਡ ਜੋ ਕਿ ਤੁਹਾਨੂੰ ਕਹਿ ਨਾ ਸਮਝ ਆ। ਅੱਛਾ ਤੋ ਬਾਬਾ ਸਿੰਘ, ਮੈਂ ਕੋਈ ਇਹ ਗੱਲ ਤਾਂ ਤੁਸਾਂ ਦੱਸੋ, ਨਾਈਸ ਬੰਦੇ ਵਾਂਸ ਸੈਡ ਐਡੀਟਿੰਗ ਇਜ਼ ਵੇਅਰ ਦਾ ਮੇਜਰ ਮੈਜਿਕ ਹੈਪਨਸ, ਤੁਸਾਂ ਇਹਦੇ ਨਾਲ ਅਗਰੀ ਕਰੋਗੇ? ਥੋੜ੍ਹਾ ਥੋੜ੍ਹਾ ਨਹੀਂ, ਕੰਪਲੀਟ ਅੱਗੇ ਅਗਰੀ ਕਰੋ ਨਾ, ਮੇਰੇ ਬਾਕੀ ਕੁਐਸਚਨ ਜੋ ਇਹਦੇ ਉੱਤੇ ਬੇਸਡ ਹੈ, ਤੁਸਾਂ ਅਗਰੀ ਕਰੋ, ਅਗਰੀ ਕਰੋ। ਹਾਂ, ਮੈਂ ਇਹ ਮੈਜਿਕ ਸਿੱਖਣਾ ਚਾਹੁੰਦਾ, ਅਤੇ ਕਿਹੜਾ ਸੋਫਟਵੇਅਰ ਹੈ, ਕਿਹੜਾ ਐਡੀਟਿੰਗ ਕਿਹਦੇ ਉੱਤੇ ਮੈਂ ਕਰਾਂ, ਮੋਬਾਈਲ ਫੋਨ 'ਤੇ ਕਰਨਾ ਚਾਹੀਦਾ ਜਾਂ ਕੰਪਿਊਟਰ 'ਤੇ ਕਰਨਾ ਚਾਹੀਦਾ, ਕਿੱਥਾਂ ਕਰਨਾ ਚਾਹੀਦਾ? ਤੁਮ ਬਹੁਤ ਅੱਛੇ ਜ਼ਮਾਨੇ ਮੇਂ, ਫੋਨ ਪੇ ਵੀ ਕਰ ਸਕਦੇ ਹੋ, ਕੰਪਿਊਟਰ ਪੇ ਵੀ ਕਰ ਸਕਦੇ। ਬਟ ਬਾਬਾ ਸਹੀ, ਆਪਣੀ ਜਿਹੜੀ ਸ਼ੂਟਿੰਗ ਹੈ ਨਾ, ਉਹ ਥਿੰਦੀ ਹੈ 4K 'ਚ, ਤਾਂ ਕੰਪਿਊਟਰ ਪੇ ਕਰੋ। ਅਤੇ ਵੱਲ ਕੰਪਿਊਟਰ ਨਾ ਹੋਵੇ ਤਾਂ ਵੱਲ ਕਿਆ ਕਰੀ ਉਮਰ ਭਾਈ, ਤੁਹਾਨੂੰ ਅਤੇ ਬਸ ਬਾਬਾ ਮੀਆਂ ਸਹੀ, ਬਾਬਾ ਸਹੀ ਉਹਨਾਂ ਦਾ ਮੈਂ ਕੰਪਿਊਟਰ ਪਕੜ ਗਿਣਾ ਅਤੇ ਵੱਲ ਮੈਂ ਐਡੀਟਿੰਗ ਨਾ ਕਰ ਸਕਦਾ। ਕੰਪਿਊਟਰ ਸਲੋ ਹੈ ਨਾ, ਤੁਸਾਂ ਗਲਤ ਬੰਦੇ, ਤੁਸਾਂ ਆਦੇ ਪਏ ਹੋਏ ਕਿ ਬੰਦੇ ਕੋ ਕੰਪਿਊਟਰ 'ਤੇ ਐਡੀਟਿੰਗ ਕਰਨੀ ਚਾਹੀਦੀ ਨਾ। ਠੀਕ ਹੈ, ਤੁਸੀਂ ਅਗਰੀ ਕੀਤਾ ਹੈ ਨਾ, ਤੁਸੀਂ ਵਿਟਨੈਸ ਹੀ ਕੀਤਾ ਹੈ, ਅਗਰੀ ਕੀਤਾ ਹੈ, ਅਤੇ ਮੇਰੇ ਕੋ ਇਹ ਦੱਸੋ ਕਿਹੜਾ ਸੋਫਟਵੇਅਰ ਫਿਲਮ ਮੇਕਰ ਹੈ? ਜੇ ਬਾਬਾ ਸਾਰੇ ਬਤਾ ਦੇਗੀ ਰਾਤ, ਫਿਰ ਜੇ ਬਾਬਾ ਸਿੰਘ ਜੋ ਬੰਦੇ ਬੜੇ ਫਿਲਮ ਮੇਕਰ। ਜੇ ਬਾਬਾ, ਇਹ ਤਾਂ ਵੱਲ ਇਸ਼ੂ ਹੈ, ਮੈਂ ਪਾਕਿਸਤਾਨ ਫਿਲਮ ਇੰਡਸਟਰੀ ਨਹੀਂ ਹੂੰ। ਉਮਰ ਭਾਈ ਜਿਹੜੇ ਇਹ ਯੂਟਿਊਬ ਜਿਹੜਾ ਹੈ, ਯੂਟਿਊਬ ਪਾਕਿਸਤਾਨ ਕੋ ਫਾਲੋ ਕਰਨ ਦੇ ਵੇ, ਵੱਲ ਤੁਹਾਡਾ ਫੇਵਰੇਟ ਕੌਣ ਹੈ? ਬਾਸਿਤ ਖਾਨ। ਬਾਸਿਤ ਖਾਨ ਵੈਸੇ, ਅਰੇ ਇੱਕ ਸੈਕਿੰਡ, ਮੇਰਾ ਪੇਜ ਦਾ ਨਾਮ ਹੀ ਗੁਲਸ਼ਨ ਖਾਨ ਹੈ। ਬਾਬਾ ਮੀਆਂ ਸਾਹਿਬ, ਹੁਣ ਇਹ ਵੀਡੀਓ ਕੋ ਅਸਾਂ ਐਂਡ ਕਰਨ ਦੇ, ਤੁਹਾਨੂੰ ਮਜ਼ਾ ਆਇਆ ਤਾਂ ਇੱਕ ਲਾਈਕ ਕਰੇ, ਕਮੈਂਟ ਹੀ ਛੁੜਾ, ਤੇ ਵੱਲ ਕੁਝ ਜ਼ਿਆਦਾ ਹੀ ਮਜ਼ਾ ਆ ਗਿਆ, ਤੇ ਵੱਲ ਸਬਸਕ੍ਰਾਈਬ ਕਰ ਦਿਵੇ, ਤੇ ਵੱਲ ਅਸਾਂ ਤੁਹਾਨੂੰ ਮਿਲਾਂਗੇ ਨੈਕਸਟ ਵੀਡੀਓ 'ਚ, ਮੇ ਬੀ ਨੈਕਸਟ ਨਹੀਂ ਵੱਲ, ਨੈਕਸਟ ਟੂ ਨੈਕਸਟ, ਬਟ ਫਾਈਨਲ ਟਾਕ, ਬੀ ਹੰਬਲ, ਬਾਏ ਬਾਏ, ਬਾਏ ਬਾਏ।